शायद ये लगता होगा कि जिहड़ियां गल्लां साडे कीतियां भी विद्यार्थियों के नामजाद विद्यार्थियों की काम कर रहे हैं वह भी याद होगा। ये एक अच्छे अध्यापक के गुण ही होंगे जी, जो अपने विद्यार्थियों इन टच रहा। कुछ सर ने एडमिशन दी गल्लां कीतियां, बहुते स्टूडेंट्स को लगता होगा भी शायद ये अनोखी गल आ, वक्री गल आ, इस तरह नहीं करना चाहिए सी। सानू भी यह लगता हुंदा सीगा भी भट्ठियां दी एडमिशन किवें होएगी ते नर्सरियां च किवें होएगी। ये कौड़ा सच है और ये हरेक जो भी कोई टीचर सरकारी स्कूल दे विच अर्ध सरकारी स्कूल दे विच जाके ज्वाइन करता ये कौड़ा सच आ। साढ़े भी जिहड़े विद्यार्थी सरकारी स्कूलों लगे हुए ने दसते हैं कि असी कुछ विद्यार्थी उन्होंने बाहरों भर्ती किए और उन्होंने मंगवाउण वास्ते टैंपू का किराया भी वह पल्लों दे रहे हैं। कुछ इस तरह के कौड़े सच ने बेटा, जिहड़ा सरकारी स्कूलों की एडमिशन का सीन आ वह सचमुच ही थोड़ा हिलिया हुआ। सर ने बहुत सोहने ढंग नाल एक अच्छे गुण के अध्यापकों की गल भी की, साइड बाई साइड ਤੁਹਾਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਉੱਥੇ ਨਿਭਾਉਣੀਆਂ ਉਹਨਾਂ ਦੀ ਗੱਲ ਵੀ ਕੀਤੀ। ਬਹੁਤ ਬਹੁਤ ਧੰਨਵਾਦ ਸਰ। ਇਸ ਤੋਂ ਅੱਗੇ ਸਾਡੇ ਵਿੱਚ ਸਾਡੇ ਆਪਣੇ ਹੀ ਕਾਲਜ ਦੇ ਵਿਦਿਆਰਥੀ, ਹੁਣ ਜ਼ਿਆਦਾ ਟਾਈਮ ਨਹੀਂ ਲੈਣਾ ਮੈਡਮ ਨੇ, ਡੋਂਟ ਵਰੀ, ਹੁਣ ਬ੍ਰੇਕ ਨਹੀਂ ਹੋਏਗੀ 5-7 ਮਿੰਟ ਦੀ, ਆਪਾਂ ਇਕੱਠੀ ਹੋਈ ਬ੍ਰੇਕ ਕਰਾਂਗੇ ਬਾਅਦ ਦੇ ਵਿੱਚ 12 ਵਜੇ ਆਪਣੀ ਬ੍ਰੇਕ ਹੋਏਗੀ। ਆਪਣੇ ਹੀ ਕਾਲਜ ਦੇ ਵਿਦਿਆਰਥੀ, ਮੈਂ ਪੁਰਾਣੇ ਵਿਦਿਆਰਥੀ ਨਹੀਂ ਕਹਾਂਗਾ ਕਿਉਂਕਿ ਉਹ ਸਾਡੇ ਨਾਲ ਜੁੜੇ ਹੀ ਹੋਏ ਨੇ ਤੇ ਹਮੇਸ਼ਾ ਹੀ ਆਉਂਦੇ ਰਹਿੰਦੇ ਨੇ। ਜੋ ਕੱਲ੍ਹ ਆਪਣੇ ਵਿਚਕਾਰ ਡਾਕਟਰ ਗੁਰਮੀਤ ਸਿੰਘ ਜੀ ਮੌਜੂਦ ਸੀ, ਉਹਨਾਂ ਦੇ ਬੈਚਮੇਟ 1995-96 ਬੈਚ ਦੇ ਪ੍ਰਿੰਸੀਪਲ ਕੁਲਜੀਤ ਕੌਰ ਜੀ, ਇਹਨਾਂ ਨੇ ਪਹਿਲਾਂ ਅਜੀਤ ਸਰ ਸਕੂਲ ਜਾਨਪੁਰ ਦੇ ਵਿੱਚ ਗੁਰਨੈਬ ਸਰ ਜੀ ਦੇ ਨਾਲ ਪੜ੍ਹਾਇਆ, ਉੱਥੇ ਬਤੌਰ ਸਾਇੰਸ ਅਧਿਆਪਕ ਇਹਨਾਂ ਨੇ ਕੰਮ ਕੀਤਾ। 1998 ਤੋਂ ਲੈ ਕੇ 2019 ਤੱਕ ਪੂਰੇ 22 ਸਾਲ ਇਹਨਾਂ ਨੇ ਬਤੌਰ ਅਧਿਆਪਕ ਦਾ ਕੰਮ ਕੀਤਾ और 2019 तो लैके 2022 तक बाई चल रहा दशमेश खालसा स्कूल टालियाना साहब रायपुर। तुसीं देखो जदों मैडम ने ज्वाइन किया तो नाल दे नाल ही कोविड आ गया 2020-21, लेकिन जदों मैं 2018 तो बाद 2021 दे विच उत्थे गया तो स्कूल की हालत देख के जिवें आपां कहिंदे हुंदे आ वाओ अध्यापक जिहड़ा उन्होंने किस तरह अलग अलग ढंग नाल अपने लैसन प्लान बनाने और किस तरह विचरना विद्यार्थियों के विचकार। सो मैं ज्यादा टाइम ना लाता हुआ गुजारिश करता मैडम कुलजीत कौर जी कि प्लीज माच। मंच से शोभित बहुत ही सत्कारयोग इस कॉलेज के प्रोफेसर डॉक्टर प्रशपाल सिंह जी, डॉक्टर जगजीत सिंह जी, मेरे स्कूल के प्रिंसिपल सरदार गुरनैब सिंह जी, तो बहुत ही प्यारे विद्यार्थी। सब तो पहला मैं थोड़ा मुबारकबाद दिनी हाँ कि तुसी एक नोबल प्रोफेशन चुनिया। ये नोबल प्रोफेशन टीचिंग कोई सौखा नहीं है, देखने को बहुत सौखा लगता है कि असी 50-60 हज़ार तनखा ले रहे हैं, पर हर दिन जो तुसी स्कूल जाते हो तो एक नवा चैलेंज थोड़े सामने आके खड़ा होता है। मैं 95-96 के इसी कॉलेज तो बी एड की,
सब तो पहला मेरा सिर इस संस्था के अगे हमेशा झुकता है। 95-96 बैच वाले स्टूडेंट मैं माण नाल कहनी हाँ 80% जिहड़े गवर्नमेंट जॉब के विच ने ते 20% बाहर फॉरन कंट्रीज के विच सेटल ने। साडा 95-96 का ग्रुप बनिया हुआ ते उन्हां विचों डीओ भी है साढ़े बैच के विचों प्रिंसीपल तो बहुत जने ने डीओ भी है हुशियारपुर तरलोचन सिंह उन्हां नाल मेरी गल हुंदी रहिंदी है ते कॉलेज बारे मैनूं पुछदे ने ते अज भी उन्होंने मैनूं कहा कि मैडम जाओगे तो मैनूं कॉलेज दीआं फोटोआं जरूर लैके आयो ते मेरा बहुत दिल करदा सुधार कॉलेज आउण दा। मेरे स्कूल के प्रिंसीपल सरदार गुरनैब सिंह जी ने थोनों बहुत सारिया गल् दसतियां हूँ वह गल्ला मैं दोबारा नहीं दोहरावगी भी तुम पहले दिन जाके स्कूल की करना दाखिला का रजिस्टर फंडा के रजिस्टर एवरीथिंग साढ़े सर ने थोनों बहुत ही डिटेल के दसती है वह दोबारा नहीं हूँ आप करा आप सिर्फ हम ये गल करा कि जो तुम बी एड करते हो लैसन प्लैन बनाने हो जिहड़ी थोड़ी टीचिंग है जदों तुसीं जॉब दे विच आ जांदे हो बेटे तां ओह जिहड़ी इंटायरली डिफरेंट है। जो बी एड दे विच लैसन प्लैन करदे हो ना उहदे नालों इंटायरली तुहानूं डिफरेंट माहौल दे विच जाणा पवेगा। जिहड़ा आम ट्रेंड आ जां अज तक मैं देखिया साइंस पढ़ाउंदे हो समाजिक पढ़ाउंदे हो पंजाबी पढ़ाउंदे हो टीचर कहिंदा कि खड़ा हो जा स्टूडेंट नूं लैसन पढ़ दे लैसन पढ़ लिया क्वेश्चन आंसर करा दे बच्चे ने लिख ले तुसी टेस्ट ले लिया बच्चे दे नंबर बहुत अच्छे आ गए खत्म काम पेपर आ गए रट्टा मार लिया क्रैम कर लिया नंबर बहुत आ गए ताड़ियां बज गई सब कुछ हो गया पर असी उस पढ़ाई चो सीखिया तो कुछ नहीं। छोटी जी उदाहरण देनी है छेवीं क्लास दे विच समाजिक वाले अध्यापक बीमार हो गए मैं उन्होंने पीरियड समाजिक से मैं आप पढ़ाने लग गई हालांकि मैं साइंस की हैगी हाँ 25 साल तो मैं पढ़ाद हो गया तो 10वीं च मैं साइंस पढ़ी से उस तो बाद फिर कॉलेज डिग्रियां साइंस ही साइंस ना ही रहा संबंध समाजिक ना मेरा कभी नहीं रहा। पहला लैसन सी सूरजी परिवार मैं बच्चे कहते मैडम जी सूरजी परिवार का साडा पहला चैप्टर सानू समझा दो बहुत औखा लगता मैं क्या अच्छा किताबा बंद कर दो किताबा बंद करके मैं मैं ये दसो भी अपने किन्ने ग्रह आ नहीं बच्चे दस पाए क्योंकि टीचर ने लैसन पढ़ाता जी मैं थोड़ा पहला गल दसी है क्वेश्चन आंसर याद करा ले। लेकिन उस लैसन चो सीखिया तो बेटे कुछ भी नहीं बच्चे मैं मैं ये दसो भी आप रात को की देखते हैं कहते जी बहुत तारे होंगे मैं तारे किदा होंगे ने वो जी गुच्छे गुच्छे बने होंगे मैं उही तो तारा मंडल ने मैं हम कहते एक क्वेश्चन भी आता तारा मंडल की होंगे मैं बस तुम देख दो भी जो रात को गुच्छे दिसते हैं वो तारा मंडल आप एक क्वेश्चन याद कराता ना बच्चे ने किताब नहीं चकी कोई जोर नहीं पाया वो फिर मैं जी किदा कि दिसद तारा मंडल थानू एक तो गुच्छे दिस गए फिर उन्होंने शेप दसो कि दिसदी है सत्त तारे देखे कभी इदा कड़छी बनी हुई हाँ जी देखे है गिण लो 1, 2, 3, 4, 5, 6, 7 वो जो सत्तवा तारा वह ध्रुव तारा उन्हें तो अपनी पोजिशन भी नहीं बदलनी बच्चे तो अपनी एक जगह से क्लास एक शरारती बच्चा से सारा दिन अपनी जगह पर बैठा रहा है ठीक है आले दुआले के बच्चों डूंगा ला के शरारत करा दिता से मैं क्या अपना पाबंदी पे ध्रुव तारा दूजे को परेशान करी जाता आप जगह पर बैठा तुम ध्रुव तारे बारे भी दसता बच्चे हम ध्रुव तारे की बेटे की खासियत है वह जी धरती है ना धरती के बिल्कुल घूमन घुरे तो इस देता वो इस करके उनकी पोजिशन जी है वो इको जगह पर रही है। देखो तुम 2 मिनट दलों के किन्ने क्वेश्चन सिखाते बच्चे बुक असी चक्की नहीं असी कोई माहौल भी जरा क्लास का गला बातों वाला रखे फिर दसो बच्चे ग्रह किन्ने ने 9 है जी मैं क्या नहीं हूं तार 8 ही रह गए मैं क्या पलूटो बहुत शरारत करता से उन्होंने आप कड़ता वो तो बहर चला गया पिछले साल फिर वापस आ गया से इस बार फिर निकल गया वो ठीक है हूँ 8 ही ग्रह ने देख लो किहड़े है चलो सारे एक एक करके बच्चों के नाम करते तू बुध ग्रह है तू शुक्र है तू धरती है तू बृहस्पति है बच्चों रिसेस च भी उस नाम नाल बुला बुलाने लग गए पक्के हो गए ना नाम उन्होंने कुछ नहीं किया आपने कोई किताब नहीं चकी आपने फिर उस तो बाद की दस्या
ਮੈਂ ਕਿਹਾ ਫਿਰ ਤੁਸੀਂ ਦੱਸੋ ਵੀ ਕਦੇ ਤੁਸੀਂ ਗ੍ਰਹਿ ਦੇਖਿਆ ਗਿਆ, ਗ੍ਰਹਿ ਤੇ ਤਾਰਿਆਂ 'ਚ ਕੀ ਫਰਕ ਹੈ? ਨਹੀਂ ਜੀ ਅਸੀਂ ਤਾਂ ਤਾਰੇ ਹੀ ਦੇਖਿਆ, ਗ੍ਰਹਿ ਤਾਂ ਦੇਖੇ ਹੀ ਨਹੀਂ ਕਦੇ। ਮੈਂ ਕਿਹਾ ਮੈਂ ਤਾਂ ਰੋਜ਼ ਦੇਖਦੀ ਹਾਂ ਗ੍ਰਹਿ, ਸਵੇਰੇ ਜਾਂ ਸ਼ਾਮ ਨੂੰ ਦੇਖੋ ਇੱਕ ਚਮਕਦਾ ਹੁੰਦਾ ਛੋਟਾ ਜਿਹਾ ਤਾਰਾ, ਉਹ ਕੀ ਹੈ? ਉਹ ਸ਼ੁੱਕਰ ਗ੍ਰਹਿ ਜਾਂ ਵੀਨਸ ਹੈ ਉਹ? ਹੁਣ ਤੁਸੀਂ ਦੇਖੋ ਤਾਰੇ ਤੇ ਗ੍ਰਹਿ 'ਚ ਕੀ ਫਰਕ ਹੈ? ਤਾਰੇ ਟਿਮਟਮਾਉਂਦੇ ਨੇ, ਗ੍ਰਹਿ ਦਾ ਕੋਨਸਟੈਂਟ ਪ੍ਰਕਾਸ਼ ਹੈ, ਆਹੀ ਫਰਕ ਹੈ। ਯਾਦ ਕਰ ਲਿਆ ਨਾ ਪ੍ਰਸ਼ਨ, ਗ੍ਰਹਿ ਤੇ ਤਾਰੇ 'ਚ ਕੀ ਫਰਕ ਹੋ ਗਿਆ? ਉਹਨਾਂ ਦੀ ਰੋਸ਼ਨੀ ਜਿਹੜੀ ਹੈ ਟਿਮਟਮਾਉਂਦੀ ਹੈ, ਗ੍ਰਹਿ ਕੋਨਸਟੈਂਟ ਨੇ, ਲਗਾਤਾਰ ਰੋਸ਼ਨੀ ਦਿੰਦੇ ਨੇ। ਹੁਣ ਤੁਸੀਂ ਇਹ ਦੇਖੋ ਵੀ ਕਿਉਂ ਦਿੰਦੇ ਨੇ? ਗ੍ਰਹਿ ਸਾਡੇ ਨੇੜੇ ਹੈ, ਤਾਰੇ ਸਾਡੇ ਤੋਂ ਬਹੁਤ ਦੂਰ ਨੇ। ਉਹ ਵਾਯੂਮੰਡਲ ਦੀਆਂ ਬਹੁਤ ਪਰਤਾਂ 'ਚ ਲੰਘ ਕੇ ਆਉਂਦੇ ਆ, ਪ੍ਰਕਾਸ਼ ਸਾਡੀਆਂ ਅੱਖਾਂ 'ਚ ਕਦੀ ਘੱਟ ਤੇ ਕਦੀ ਵੱਧ ਪਹੁੰਚਦਾ, ਸਾਨੂੰ ਟਿਮਟਮਾਉਂਦੇ ਨਜ਼ਰ ਆਉਂਦੇ। ਅਸੀਂ ਨਹੀਂ ਕਿਤਾਬ ਚੱਕੀ, ਅਸੀਂ ਉਹਨੂੰ ਕਿਤਾਬਾਂ ਦੇ ਕਾਪੀਆਂ ਤੇ ਲਿਖਣ ਨੂੰ ਕੁਛ ਕਿਹਾ ਹੀ ਨਹੀਂ, ਤੇ ਆਹ 10 ਮਿੰਟ ਦਾ ਮੇਰਾ ਸਿਰਫ 40 ਮਿੰਟ 'ਚੋਂ 10 ਮਿੰਟ ਆਹ ਗੱਲਾਂ ਦੱਸਣ ਨੂੰ ਆਇਆ। ਮੈਂ ਕਿਹਾ ਤੁਹਾਨੂੰ ਯਾਦ ਹੋ ਗਿਆ ਆਹ ਪ੍ਰਸ਼ਨ ਵੀ ਤਾਰਾ ਮੰਡਲ ਕੀ ਹੈ, ਗਲੈਕਸੀ ਕੀ ਹੈ, ਗ੍ਰਹਿਾਂ ਦੇ ਨਾਮ ਕੀ ਹੈ, ਤਾਰੇ ਤੇ ਗ੍ਰਹਿ 'ਚ ਕੀ ਫਰਕ ਹੈ? ਕਹਿੰਦੇ ਹਾਂਜੀ 4 ਮਿੰਟ ਦੇ ਦਿਓ, ਕੁਸਚਨ ਪੜ੍ਹ ਕੇ ਤੁਹਾਨੂੰ ਹੁਣੇ ਟੈਸਟ ਦੇ ਦਿੰਦੇ ਹਾਂ। ਮੈਂ ਕਿਹਾ ਠੀਕ ਹੈ, ਤੁਸੀਂ ਬੜੇ ਬਲੀਵ ਨਹੀਂ ਕਰੋਗੇ, 35 ਜਣੇ ਕਲਾਸ 'ਚ ਬੈਠੇ ਸੀ, 1-20 ਬੱਚਾ ਜਿਹੜਾ ਉਹਨੇ ਟੈਸਟ ਗਲਤ ਨਹੀਂ ਲਿਖਿਆ। ਮੇਰਾ ਸਬਜੈਕਟ ਨਹੀਂ ਸੀ ਸਮਾਜਿਕ, ਮੇਰਾ ਸਬਜੈਕਟ ਤਾਂ ਸਾਇੰਸ ਹੈ। ਫਿਰ ਆਪਾਂ ਕਿਵੇਂ ਕਹਿ ਦਿੰਦੇ ਹਾਂ ਵੀ ਬੱਚੇ ਨਹੀਂ ਕਰਦੇ? ਬੱਚੇ ਕਰਦੇ ਆ, ਜੇ ਆਪਾਂ 3 ਪ੍ਰਸ਼ਨ ਪਾਏ ਨੇ ਨਾ ਟੈਸਟ 'ਚ ਉਹਨੂੰ, ਜੇ ਉਹਨੇ 1 ਵੀ ਕਰ ਲਿਆ ਉਹਨੂੰ ਐਪਰੀਸ਼ੀਏਟ ਕਰ ਦਿਓ ਵੀ ਤੇਰੇ ਵਰਗਾ ਤਾਂ ਕੋਈ ਕਰ ਹੀ ਨਹੀਂ ਸਕਦਾ। ਬੱਚਿਆਂ 'ਚ ਤਾਂ ਐਨਰਜੀ ਭਰੀ ਪਈ ਹੈ, ਜਿਵੇਂ ਹੀਰੇ ਮਿੱਟੀ 'ਚ ਰੋਲੇ ਹੁੰਦੇ ਨੇ, ਇੱਕ ਜੌਹਰੀ ਉਹਨਾਂ ਦੀ ਪਛਾਣ ਕਰ ਸਕਦਾ ਹੈ। ਤੁਸੀਂ ਜੌਹਰੀ ਹੋ ਸਮਾਜ ਦੇ, ਹੀਰੇ ਤੁਸੀਂ ਤਰਾਸ਼ਣੇ ਆ, ਮਿੱਟੀ 'ਚੋਂ ਤੁਸੀਂ ਲੱਭਣੇ। ਹੁਣ ਅੱਜ ਸਾਡਾ ਦਿਲ ਨਹੀਂ ਕਰਦਾ ਪੜ੍ਹਾਉਣ ਨੂੰ, ਥੱਕ ਗਏ ਅਸੀਂ, ਟੀਚਰ ਆਰਾਮ ਘਰੋਂ ਵੀ ਥੱਕੇ ਹੋਏ ਆਏ ਹਾਂ, ਥੋੜ੍ਹੀ ਜਿਹਾ ਸਾਡਾ ਪਹਿਲਾ ਪੀਰੀਅਡ ਲਾਉਣ ਨੂੰ ਦਿਲ ਨਹੀਂ ਕਰਦਾ, ਹਾਜ਼ਰੀ ਲਾ ਲਈ। ਚਲੋ ਬੱਚਿਓ, ਅੱਜ ਮੈਨੂੰ ਲੱਗਦਾ ਗਰਾਊਂਡ 'ਚ ਬਹੁਤ ਗੰਦਗੀ ਪਈ ਆ ਆਪਣੇ, ਆਪਾਂ ਸਫਾਈ ਕਰ ਲਈਏ। ਲਿਆਓ ਬੱਚਿਆਂ ਨੂੰ, 2 ਮਿੰਟ ਬਿਠਾਓ, ਅੱਜ ਆਪਾਂ ਸਾਰਾ ਬੇਟੇ ਦੇਖੋ ਕਿੰਨੀ ਗੰਦਗੀ ਆ, ਆਪਾਂ ਸਾਫ਼ ਕਰ ਦਈਏ ਅੱਜ? ਹਾਂਜੀ ਕਰ ਦਿੰਦੇ ਹਾਂ। ਤੁਸੀਂ ਇਹ ਦੱਸੋ ਇਹ ਗੰਦਗੀ 'ਚ ਕੀ ਹੈ? ਇਹ ਗੰਦਗੀ 'ਚ ਸੂਖਮ ਜੀਵ ਨੇ, ਦਿਸਦੇ ਨੇ ਨੰਗੀ ਅੱਖ ਨਾਲ, ਆਪਾਂ ਨੂੰ ਦੇਖਣ ਲਈ ਸੂਖਮ ਦਰਸ਼ੀ ਦੀ ਲੋੜ ਪੈਂਦੀ ਹੈ। ਤੁਸੀਂ ਇੱਕ ਕੁਸਚਨ ਯਾਦ ਕਰਾਤਾ ਵੀ ਸੂਖਮ ਜੀਵ ਕੀ ਨੇ? ਸੂਖਮ ਜੀਵ ਉਹ ਨੇ ਜਿਨ੍ਹਾਂ ਨੂੰ ਦੇਖਣ ਲਈ ਸਾਨੂੰ ਸੂਖਮ ਦਰਸ਼ੀ ਦੀ ਲੋੜ ਪੈਂਦੀ ਹੈ, ਨੰਗੀ ਅੱਖ ਨਾਲ ਨਹੀਂ ਦੇਖ ਸਕਦੇ। ਕੋਈ ਕਿਤਾਬ ਨਹੀਂ ਚੱਕੀ, ਕੋਈ ਕਾਪੀ ਨਹੀਂ ਲੈ ਕੇ ਆਏ, ਸਾਰੇ ਬੱਚਿਆਂ ਨੂੰ ਯਾਦ ਹੋ ਜਾਣਾ ਵੀ ਸੂਖਮ ਜੀਵ ਕੀ ਹੁੰਦੇ ਨੇ। ਕਰ ਦਿਓ ਬੇਟੇ ਸਫਾਈ ਸਾਰੇ ਜਣੇ, ਬੱਚੇ ਸਫਾਈ ਵੀ ਕਰ ਦੇਣਗੇ, 1-2 ਗੱਲਾਂ ਹੋਰ ਸਿਖਾ ਦਿਓ। ਇਸੇ ਤਰ੍ਹਾਂ ਜਿਵੇਂ ਹੁਣ ਅਸੀਂ ਸਾਇੰਸ ਦਾ, ਸਾਇੰਸ ਵਾਲੇ ਸਟੂਡੈਂਟ ਬੈਠੇ ਹੁੰਦੇ ਹਾਂ, ਸੋਡੀਅਮ ਤੱਤ ਕਰਾਉਂਦੇ ਹਾਂ ਆਪਾਂ, ਠੀਕ ਹੈ? ਉਹਦੀ ਸੰਯੋਗਤਾ ਜਿਹੜੀ ਹੈ ਜਦੋਂ ਆਪਾਂ ਲਿਖਦੇ ਹਾਂ, 2-8-1 ਲਿਖਦੇ ਹਾਂ, ਸਾਰਿਆਂ ਨੂੰ ਪਤਾ ਉਹ ਸਾਇੰਸ ਵਾਲੇ ਬੈਠੇ ਆ, ਪਹਿਲੇ ਸ਼ੈਲ 'ਚ 2 ਇਲੈਕਟ੍ਰੋਨ, ਦੂਜੇ 'ਚ 8, ਫਿਰ 1 ਆ ਗਿਆ। ਸਹਿਬੰਧਨ ਸਿਖਾਉਣਾ, ਦੇਖੋ ਜੀ ਉਹਦੇ ਕੋਲ ਬਾਹਰ 1 ਇਲੈਕਟ੍ਰੋਨ ਪਿਆ, ਕੋਈ ਇੰਨਾ ਦਾਨੀ ਸੱਜਣ ਨਹੀਂ ਮਿਲਣਾ, ਦਾਨੀ ਤੱਤ ਨਹੀਂ ਮਿਲਣਾ ਸਾਨੂੰ ਜਿਹੜਾ ਆਪਣੇ 7 ਇਲੈਕਟ੍ਰੋਨ ਉਹਨੂੰ ਦੇ ਦੂਗਾ, ਇੱਦਾਂ ਸਿਖਾਉਣਾ, ਠੀਕ ਹੈ? ਉਹ 1 ਇਲੈਕਟ੍ਰੋਨ ਆਪਣਾ ਦੇ ਕੇ ਦੂਸਰੇ ਨੂੰ ਕਹੂਗਾ ਵੀ ਤੂੰ ਆਪਣੇ ਆਰਬਿਟ ਦੇ ਵਿੱਚ ਇਲੈਕਟ੍ਰੋਨ ਪੂਰੇ ਕਰ ਲੈ, ਕਿਉਂਕਿ 1 ਆਰਬਿਟ ਦੇ ਵਿੱਚ ਵੱਧ ਤੋਂ ਵੱਧ 8 ਇਲੈਕਟ੍ਰੋਨ ਆ ਸਕਦੇ। ਜੇ ਕਿਸੇ ਕੋਲ 2 ਹੈ ਉਹਨੂੰ ਵੀ ਨਹੀਂ ਕਿਸੇ ਨੇ 6 ਦੇਣੇ ਵੀ ਤੂੰ 8 ਪੂਰੇ ਕਰ ਲੈ, 4 ਹੈ ਉਹਨੇ ਵੀ ਨਹੀਂ ਕਿਸੇ ਨੂੰ ਦੇਣੇ ਇਲੈਕਟ੍ਰੋਨ, ਫਿਰ ਉਹ ਸਾਂਝ ਪਾਏਗਾ, ਸਹਿ ਸੰਯੋਜਨ ਬੰਧਨ ਬਣਾਏਗਾ। ਬਸ ਇੱਦਾਂ ਦੀਆਂ ਗੱਲਾਂ ਨਾਲ ਤੁਸੀਂ ਬਹੁਤ ਕੁਛ ਸਿਖਾ ਸਕਦੇ। ਇੱਕ ਬੱਚਿਆਂ 'ਚ ਤਾਂ ਬਹੁਤ ਹੁੰਦਾ ਕਿ ਇਹ ਕੁਸਚਨ ਤੁਸੀਂ ਜਾਓਗੇ ਨਾ ਕਹਿਣਗੇ ਜੀ ਇਹ ਤਾਂ 1/2 ਪੇਜ ਦਾ ਜੀ, ਅਸੀਂ ਤਾਂ ਯਾਦ ਨਹੀਂ ਕਰ ਸਕਦੇ। ਜਲ ਚੱਕਰ ਆਉਂਦਾ, ਜਲ ਚੱਕਰ ਨੂੰ ਬੱਚੇ ਬੜਾ ਔਖਾ ਸਿਖਾਉਂਦੇ ਨੇ, ਸਾਡੇ ਤੋਂ ਨਹੀਂ ਯਾਦ ਆਉਂਦਾ, ਉਹਨੂੰ ਸਿਰਫ 2 ਲਾਈਨਾਂ 'ਚ ਖਤਮ ਕਰਾ ਦੇਣਾ ਵੀ ਪਾਣੀ ਜਿਹੜੇ ਝੀਲਾਂ ਨੇ ਜਿੱਥੇ ਵੀ ਪਾਣੀ ਪਿਆ, ਵਾਸ਼ਪੀਕਰਨ ਹੋਇਆ, ਬੱਦਲ ਬਣ ਗਏ, ਠੀਕ ਹੈ, ਬੱਦਲ ਕੰਡੈਂਸ ਹੋ ਕੇ ਫਿਰ ਪਾਣੀ ਦੇ ਰੂਪ ਦੇ ਵਿੱਚ ਧਰਤੀ 'ਤੇ ਆ ਗਏ, ਸਿਰਫ 2 ਲਾਈਨਾਂ 'ਚ ਤੁਹਾਡਾ ਜਲ ਚੱਕਰ ਕੰਪਲੀਟ ਹੋ ਗਿਆ। ਟੀਚਿੰਗ ਨੂੰ ਇੰਟਰਸਟਿੰਗ ਬਣਾਉਣਾ, 1 ਲੈਸਨ ਦੇ ਵਿੱਚ ਅਸੀਂ ਇਹ ਸਿੱਖਣਾ ਵੀ 5-7 ਬੱਚੇ ਮਤਲਬ ਪੁਆਇੰਟ ਤਾਂ ਬੱਚਿਆਂ ਨੂੰ ਸਿਖਾਈਏ, ਇਕੱਲਾ ਲੈਸਨ ਪੜ੍ਹਾ ਲਿਆ, ਕੁਸਚਨ ਆਨਸਰ ਕਰਾ ਲਏ, ਨੰਬਰ ਲੈ ਲਏ, ਅਤੇ 1 ਬੱਚੇ ਆਪਣੇ ਆਪ ਨੂੰ ਨਾ ਨੈਵਰ ਕੰਪੇਅਰ ਵਿਦ ਅਦਰਸ, ਕਿ ਕਦੇ ਵੀ ਜ਼ਿੰਦਗੀ 'ਚ ਆਪਣੇ ਆਪ ਨੂੰ ਦੂਸਰਿਆਂ ਨਾਲ ਕੰਪੇਅਰ ਨਾ ਕਰੋ, ਕਿਉਂਕਿ ਜੋ ਕੁਆਲਿਟੀਜ਼ ਜਿਹੜੀਆਂ ਨੇ ਉਹਦੇ ਵਿੱਚ ਨੇ ਉਹ ਸਾਡੇ 'ਚ ਨਹੀਂ ਹੋਣੀਆਂ, ਪਰ ਸਾਡੇ 'ਚ ਹੋ ਸਕਦਾ ਉਸ ਤੋਂ ਕੁਛ ਅੱਛੀਆਂ ਹੋਣ।
ਸਾਰਿਆਂ ਨੇ ਤਾਰੇ ਜ਼ਮੀਨ ਪਰ ਮੂਵੀ ਦੇਖੀ ਹੋਣੀ ਹੈ। ਉਹ ਸਾਡੀ ਟੀਚਿੰਗ ਦੇ ਉੱਪਰ ਹੀ ਹੈ, ਜ਼ਰੂਰ ਦੇਖਿਓ ਜਿਨ੍ਹਾਂ ਨੇ ਨਹੀਂ ਦੇਖੀ। ਹਰ ਬੱਚੇ 'ਚ ਕੋਈ ਨਾ ਕੋਈ ਗੁਣ ਹੁੰਦਾ। ਜਦੋਂ ਮੈਂ ਉੱਥੇ ਰਾਏਕੋਟ ਪਹਿਲੇ ਸਾਲ ਗਈ, ਕੁੜੀਆਂ ਦਾ ਸਕੂਲ ਨਹੀਂ ਸੀ, ਕੁੜੀਆਂ ਨਹੀਂ ਸੀ ਉੱਥੇ, ਮੁੰਡਿਆਂ ਦਾ ਸਕੂਲ ਸੀ। ਬਹੁਤ ਵੱਡਾ ਚੈਲੰਜ ਸੀ ਮੇਰੇ ਲਈ ਵੀ ਰੰਗੋਲੀ ਕਿਵੇਂ ਬਣਾਈ ਜਾਵੇ ਇਹਨਾਂ ਤੋਂ। ਬੱਚਿਆਂ ਨੂੰ ਸਿਖਾਈ, ਕੋਲ ਬਿਠਾ ਕੇ ਪੇਪਰ 'ਤੇ ਪਹਿਲਾਂ ਆਪਣੇ ਡਾਇਗਰਾਮ ਬਣਵਾਏ, ਸਿੱਖ ਗਏ ਬੱਚੇ। ਹੁਣ ਮੈਨੂੰ ਕੋਈ ਚਿੰਤਾ ਨਹੀਂ ਹੁੰਦੀ, ਪਹਿਲੇ ਸਾਲ ਇਹ ਵੀ ਨਹੀਂ ਸੀ ਪਤਾ ਉਹਨਾਂ ਨੂੰ ਵੀ ਫੰਕਸ਼ਨ ਕਿਵੇਂ ਕਰਨੇ। ਅਤੇ ਇੱਕ ਸਟੂਡੈਂਟਸ ਨੂੰ ਕਦੇ ਵੀ ਨੰਬਰਾਂ ਵਾਲੇ ਪੈਰਾਮੀਟਰ ਦੇ ਵਿੱਚ ਕੰਪੇਅਰ ਨਾ ਕੀਤਾ ਜਾਵੇ। ਪਿੱਛੇ ਜੇ ਇੱਕ ਬਹੁਤ ਮੰਦਭਾਗੀ ਜਿਹੜੀ ਆ ਖਬਰ ਆਈ ਸ਼ਰੂਤੀ ਦੀ, ਸਾਰਿਆਂ ਨੇ ਸੁਣੀ ਹੋਣੀ ਆ, ਕੋਟਾ ਦੇ ਵਿੱਚ 85% 90% ਨੰਬਰ ਲੈਣ ਵਾਲੀ ਕੁੜੀ ਨੇ ਸੁਸਾਈਡ ਕਰ ਲਿਆ। ਜਿਹੜੀਆਂ ਉਹਦੇ ਵੱਲੋਂ ਲਾਈਨਾਂ ਲਿਖੀਆਂ ਗਈਆਂ ਸੀ ਉਹ ਵਾਕਈ ਸਾਡੇ ਸਿਸਟਮ 'ਤੇ ਚਪੇੜ ਸੀ, ਮਾਂ ਬਾਪ ਦੇ ਵੀ ਕਹਿੰਦੀ। ਉਹ ਕਹਿੰਦੀ, ਮੰਮਾ ਮੈਨੂੰ ਚੰਗਾ ਨਹੀਂ ਲੱਗਦਾ ਮੈਂ ਫਿਜ਼ਿਕਸ ਪੜ੍ਹਾਂ, ਮੈਨੂੰ ਚੰਗਾ ਨਹੀਂ ਲੱਗਦਾ ਮੈਂ ਕੈਮਿਸਟਰੀ ਪੜ੍ਹਾਂ, ਮੈਨੂੰ ਚੰਗਾ ਨਹੀਂ ਲੱਗਦਾ ਮੈਂ ਬਾਇਓ ਪੜ੍ਹਾਂ, ਮੇਰਾ ਦਿਲ ਲਿਟਰੇਚਰ ਪੜ੍ਹਨ ਨੂੰ ਕਰਦਾ, ਮੈਂ ਇੰਗਲਿਸ਼ ਪੜ੍ਹਨੀ ਸੀ ਪਰ ਮੈਂ ਤੁਹਾਡੀ ਖੁਸ਼ੀ ਲਈ ਸਾਇੰਸ ਪੜ੍ਹਾਂਗਾ। ਨੰਬਰਾਂ ਦੇ ਪੈਰਾਮੀਟਰ ਵਿੱਚ ਜ਼ਿੰਦਗੀ 'ਚ ਕਦੇ ਵੀ ਕਿਸੇ ਨੂੰ ਕੰਪੇਅਰ ਨਾ ਕਰੋ। 50% ਨੰਬਰ ਲੈਣ ਵਾਲਾ ਬੱਚਾ ਪ੍ਰੈਕਟੀਕਲੀ ਪਤਾ ਨਹੀਂ ਕਿੰਨਾ ਕੁ ਇੰਟੈਲੀਜੈਂਟ ਆ 80% ਲੈਣ ਵਾਲੇ ਨਾਲ। ਜਿਵੇਂ ਇੱਕ ਹੋਰ ਘਟਨਾ ਆਪਾਂ ਨੇ ਪਿਛਲੇ ਦਿਨਾਂ ਦੇ ਵਿੱਚ ਸੁਣੀ ਹੈ, ਇੱਕ IAS ਅਫਸਰ ਆਪਣੀ ਮਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡਿਆ। ਉਹਨੇ ਨੰਬਰ ਬੜੇ ਲਏ ਨੇ, ਬੜੇ ਕਾਲਜ ਯੂਨੀਵਰਸਿਟੀਆਂ 'ਚ ਪੜ੍ਹਿਆ, ਉਹ IAS ਅਫਸਰ ਹੈ, ਹਰ ਫੀਲਡ 'ਚ ਅੱਗੇ ਹੋਏਗਾ, ਪਰ ਉਹਨੇ ਜ਼ਿੰਦਗੀ ਦੀਆਂ ਵੈਲਿਊਜ਼ ਜਾਂ ਜ਼ਿੰਦਗੀ ਜੀਣੀ ਸਿੱਖੀ ਹੋਈ ਨਹੀਂ, ਆਪਣੇ ਪੇਰੈਂਟਸ ਨੂੰ ਤਾਂ ਬਿਰਧ ਆਸ਼ਰਮ 'ਚ ਛੱਡੇ ਗਏ। ਸਾਨੂੰ ਇੱਦਾਂ ਦੇ IAS ਅਫਸਰ ਨਹੀਂ ਬਣਾਉਣੇ ਅਸੀਂ ਸਕੂਲਾਂ 'ਚ ਜਾ ਕੇ, ਅਸੀਂ ਚੰਗੇ ਇਨਸਾਨ ਬਣਾਉਣੇ। ਇੱਕ ਰੇੜੀ ਲਾ ਰਿਹਾ ਹੁੰਦਾ, ਉਹ ਆਪਣੇ ਮਾਂ ਪਿਓ ਦੀ ਬਹੁਤ ਇੱਜ਼ਤ ਕਰਦਾ, ਸਮਾਜ 'ਚ ਵੀ ਚੰਗਾ ਕੰਮ ਕਰਦਾ, ਅਤੇ ਮੇਰੀ ਨਜ਼ਰ 'ਚ ਉਹ IAS ਅਫਸਰ ਜਿਹੜਾ ਜ਼ੀਰੋ ਹੈ, ਅਤੇ ਉਹ ਰੇੜੀ ਲਾਉਣ ਵਾਲਾ ਜਿਹੜਾ ਉਹ ਵਧਾਈ ਦਾ ਪਾਤਰ ਹੈ ਅਤੇ ਸਤਿਕਾਰ ਦਾ ਪਾਤਰ। ਨਾ ਕਦੇ ਨੰਬਰਾਂ 'ਚ, ਨਾ ਕਦੇ ਕਿਸੇ ਪੈਸੇ ਦੇ ਵਿੱਚ, ਕਦੇ ਵੀ ਕੰਪੇਅਰ ਨਾ ਕਰੇ ਜ਼ਿੰਦਗੀ 'ਚ। ਹਰ ਇੰਡੀਵਿਜੁਅਲ ਦੇ ਵਿੱਚ ਕੁਛ ਨਾ ਕੁਛ ਜਿਹੜਾ ਪਰਮਾਤਮਾ ਗੁਣ ਪਾ ਕੇ ਜ਼ਰੂਰ ਭੇਜਦਾ। ਔਰ ਸਟੂਡੈਂਟਸ ਦੇ ਵਿੱਚ ਵੀ ਹਰ ਕਲਾਸ ਦੇ ਵਿੱਚ ਤੁਹਾਨੂੰ ਬਹੁਤ ਤਰ੍ਹਾਂ ਦੇ ਰੰਗ ਮਿਲ ਜਾਣਗੇ। ਆਪਣਾ ਦਿਲ ਖੋਲ੍ਹ ਕੇ, ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਕਦੇ ਉਹਨਾਂ ਕੋਲ ਜਾਣ ਦੀ ਕੋਸ਼ਿਸ਼ ਤਾਂ ਕਰੇ। ਜਦੋਂ ਬੇਟੇ ਤੁਸੀਂ ਸਭ ਤੋਂ ਪਹਿਲਾਂ ਕਲਾਸਾਂ 'ਚ ਜਾਓਗੇ, ਹੁਣ ਵੀ ਜਦੋਂ ਟੀਚਰ ਬਣ ਗਏ, ਸਭ ਤੋਂ ਪਹਿਲਾਂ ਇਮੋਸ਼ਨਲੀ ਜੁੜਨਾ ਬੱਚਿਆਂ ਦੇ ਨਾਲ। ਬਹੁਤ ਛੋਟੇ ਨੇ, ਬਹੁਤ ਇਨੋਸੈਂਟ ਨੇ, ਇੱਕ ਵਾਰੀ ਤੁਸੀਂ ਬਾਹਾਂ ਖੋਲ੍ਹ ਕੇ ਉਹਨਾਂ ਨੂੰ ਅਪਣਾਓ ਤਾਂ ਸਹੀ, ਉਹ ਤਾਂ ਤੁਹਾਨੂੰ ਦੁੱਗਣਾ ਪਿਆਰ ਦੇਣ। ਫਿਰ ਜਿਹੜੀ ਦੂਸਰੀ ਗੱਲ, ਜਦੋਂ ਪੇਪਰ ਆ ਜਾਂਦੇ ਨੇ ਨਾ, ਬੱਚੇ ਪੁੱਛਦੇ ਰਹਿੰਦੇ ਆ ਟੀਚਰਾਂ ਨੂੰ, ਜੀ ਕਿਹੜੇ ਕਿਹੜੇ ਲੈਸਨ 'ਚੋਂ ਪੇਪਰ ਆਉਣਾ, ਤਾਂ ਮੈਨੂੰ ਬੜਾ ਹੀ ਅਜੀਬ ਲੱਗਦਾ ਹੁੰਦਾ। ਸਭ ਤੋਂ ਪਹਿਲਾਂ ਜਾ ਕੇ ਉਹਨਾਂ ਦੀ ਜਿਹੜੀ ਫੇਅਰ ਕਾਪੀ ਹੈ ਉਹਦੇ ਫਰੰਟ ਪੇਜ 'ਤੇ ਸਿਲੇਬਸ ਲਿਖਾਓ, ਅਪ੍ਰੈਲ ਦੇ ਵਿੱਚ ਆਹ ਲੈਸਨ ਹੈ, ਮਈ 'ਚ ਆਹ ਨੇ, ਜੂਨ 'ਚ ਛੁੱਟੀਆਂ ਹੋ ਜਾਂਦੀਆਂ, ਜੁਲਾਈ ਅਤੇ ਅਗਸਤ 'ਚ ਆਹ ਨੇ, ਨੀਚੇ ਆਪਣੇ ਸਾਈਨ ਕਰ, ਤਾਂ ਕਿ ਤੁਹਾਨੂੰ ਬੱਚਾ ਪੇਪਰਾਂ ਦੇ ਨੇੜੇ ਇਹ ਨਾ ਪੁੱਛੇ ਵੀ ਸਿਲੇਬਸ ਕੀ ਹੈ, ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ। ਫਿਰ ਕਈ ਬੱਚੇ, ਜਿਵੇਂ ਹੁਣ ਸਰ ਨੇ ਦੱਸਿਆ ਕਰੋਨਾ ਦੇ ਵਿੱਚ ਜਿਹੜਾ ਟ੍ਰੈਂਡ ਚੇਂਜ ਹੋ ਗਿਆ, ਪੇਰੈਂਟਸ ਨੇ ਬੱਚਿਆਂ ਨੂੰ ਲੇਬਰ ਕਰਨ ਪਾ, ਅਤੇ ਪੇਰੈਂਟਸ ਨੂੰ ਵੀ ਲੱਗਦਾ ਵੀ ਬੱਚਾ ਤਾਂ 5-6 ਹਜ਼ਾਰ ਕਮਾ ਰਿਹਾ, ਇਹਨੂੰ ਸਕੂਲ ਦੀ ਲੋੜ ਨਹੀਂ। ਫਿਰ ਉਹਨਾਂ ਨੂੰ ਪੇਰੈਂਟਸ ਨੂੰ ਸਮਝਾਉਣਾ ਪੈਂਦਾ ਵੀ ਤੁਸੀਂ ਤਾਂ ਹੁਣ 5-6 ਹਜ਼ਾਰ 'ਤੇ ਖੁਸ਼ ਹੋਈ ਫਿਰਦੇ ਹੋ ਵੀ ਬੱਚਾ 5-6 ਹਜ਼ਾਰ ਰੁਪਇਆ ਕਮਾ ਲਿਆ। ਸੋਚੋ ਜੇ ਸਕੂਲ ਆ ਗਿਆ ਬੱਚਾ, ਪੜ੍ਹਨ ਲੱਗ ਗਿਆ, ਇਹ ਤਾਂ ਲੱਖਾਂ ਰੁਪਇਆ ਕਮਾਏਗਾ, ਤੁਸੀਂ 5-6 ਹਜ਼ਾਰ 'ਤੇ ਕਿਉਂ ਸੀਮਤ ਰੱਖ ਰਹੇ ਹੋ ਬੱਚੇ ਨੂੰ, ਬੱਚੇ ਦੀ ਉਡਾਰੀ ਨੂੰ ਕਿਉਂ ਸੀਮਤ ਕੀਤਾ ਜਾ ਰਿਹਾ, ਖੁੱਲ੍ਹਾ ਆਸਮਾਨ ਆ, ਉੜਨ ਦੋ ਉਹਨਾਂ ਨੂੰ। ਫਿਰ ਥੋੜ੍ਹੇ ਜਿਹੇ ਪਰਸੈਂਟ ਜ਼ਰੂਰ ਪੇਰੈਂਟਸ ਐਗਰੀ ਹੋਏ ਨੇ, ਚਲੋ ਜੀ ਅਸੀਂ ਸਕੂਲ ਤੋਂ ਬਾਅਦ ਕੁਛ ਘੰਟੇ ਬੱਚਾ ਕੰਮ ਕਰ ਰਿਹਾ, ਸਾਡੇ ਕੋਲ ਸਰਕਾਰੀ ਸਕੂਲਾਂ 'ਚ ਜਾਂ ਏਡਿਡ ਸਕੂਲਾਂ 'ਚ ਮੋਸਟਲੀ ਬੇਟੇ ਬੱਚੇ ਜਿਹੜੇ ਆ ਲੇਬਰ ਕਲਾਸ ਦੇ।
ਉਹਨਾਂ ਦੀ ਜ਼ਿੰਦਗੀ ਵਾਕਈ ਬਹੁਤ ਟਫ ਹੈ। ਉਹ ਸ਼ੁਕਰ ਕਰੋ ਸਾਡੇ ਨਾਲ 5-6 ਘੰਟੇ ਸੰਸਥਾਵਾਂ ਦੇ ਵਿੱਚ ਵਧੀਆ ਕੱਢਦੇ ਨੇ, ਉਹਨਾਂ ਦੇ ਘਰ ਵੀ ਜਿਹੜੇ ਰਹਿਣ ਦੇ ਲਾਇਕ ਨਹੀਂ ਹੁੰਦੇ, ਅਸੀਂ ਉੱਥੇ ਖੜ ਵੀ ਨਹੀਂ ਸਕਦੇ ਅਤੇ ਉਹ ਵਿਚਾਰੇ ਉੱਥੇ ਰਹਿੰਦੇ ਨੇ, ਭੁੱਖੇ ਢਿੱਡ ਪੜ੍ਹਾਈਆਂ ਵੀ ਨਹੀਂ ਹੁੰਦੀਆਂ। ਕਈ ਵਾਰੀ ਬੱਚੇ ਲੇਟ ਆਉਣੇ, ਜਦੋਂ ਮੈਂ ਜਾਗਪੁਰ ਪੜ੍ਹਾਉਂਦੀ ਸੀ ਤਾਂ ਕੁੜੀਆਂ ਨੂੰ ਪੁੱਛਣਾ ਵੀ ਤੁਸੀਂ ਕਿਉਂ ਲੇਟ ਆਏ ਹੋ, ਮੈਡਮ 4 ਘਰਾਂ ਦਾ ਕੰਮ ਕਰਕੇ ਆਏ, ਸਿਲੰਡਰ ਖਤਮ ਹੋ ਗਿਆ ਸੀ, ਰੋਟੀ ਨਹੀਂ ਪਕਾਈ ਹਜੇ, ਫਿਰ 2-3 ਪੀਰੀਅਡ ਲਾ ਕੇ ਉਹਨਾਂ ਨੇ ਛੁੱਟੀ ਮੰਗਣੀ ਵੀ ਰੋਟੀ ਪਕਾਉਣੀ ਹੈ। ਜ਼ਿੰਦਗੀ ਦੀਆਂ ਸੱਚਾਈਆਂ ਨੇ ਹੀ ਬੱਚੇ ਨੂੰ ਸਮਝਣਾ ਪੈਂਦਾ ਹਰ ਖੇਤਰ ਦੇ ਵਿੱਚ। ਸ਼ਰਾਰਤੀ ਵੀ ਬਹੁਤ ਮਿਲਣਗੇ, ਝੂਠ ਬੋਲਣ ਵਾਲੇ ਵੀ ਬਹੁਤ ਮਿਲਣਗੇ, ਪਰ ਜਿਹੜੀ ਟੀਚਰ ਦੀ ਪਾਰਖ ਉਹ ਅੱਖ ਹੈ ਉਹ ਸਾਰਾ ਕੁਛ ਜੱਜ ਕਰ ਲੈਂਦੀ, ਪਤਾ ਲੱਗ ਸਕਦਾ। ਫਿਰ ਦੂਸਰੀ ਗੱਲ, ਬੱਚੇ ਕਾਪੀਆਂ ਬਣਾਉਣ ਤੋਂ ਬੜਾ ਕਤਰਾਉਂਦੇ ਨੇ, ਅਗਰ ਉਹਨਾਂ ਤੋਂ ਬਾਅਦ ਖਾਸ ਕਰਕੇ ਪ੍ਰੋਬਲਮ ਆ ਗਈ, ਉਹਨਾਂ ਨੂੰ ਲਿਖਣ ਦੀ ਆਦਤ ਪਾਉਣੀ, ਕਿਉਂਕਿ ਕੰਪਿਊਟਰ ਦਾ ਇੰਟਰਨੈਟ ਦਾ ਜ਼ਮਾਨਾ ਆ ਗਿਆ, ਬੱਚੇ ਲਿਖਣਾ ਨਹੀਂ ਚਾਹੁੰਦੇ। ਫੋਰਨ ਕੰਟਰੀਜ਼ ਦੇ ਵਿੱਚ ਤਾਂ ਸਟੂਡੈਂਟ ਕਈ ਮਹੀਨੇ ਲਿਖਾ ਦਿੰਦੇ ਨੇ, ਪੈੱਨ ਹੀ ਨਹੀਂ ਚੱਕਣਾ, ਅਸੀਂ ਉਹਨਾਂ ਨੂੰ ਪੈੱਨ ਵੀ ਚੱਕਣ ਲਾਉਣਾ, ਲਿਖਾਉਣ ਵੀ ਲਾਉਣਾ, ਕੋਲ ਬਿਠਾ ਲਓ, ਨਹੀਂ ਕਾਪੀ ਕੰਪਲੀਟ ਕੀਤੀ ਆ ਜਾ ਮੇਰਾ ਪੀਰੀਅਡ ਅਗਲਾ 6ਵੀਂ 'ਚ, ਤੂੰ ਮੇਰੇ ਨਾਲ ਹੀ ਆ ਜਾ, ਉੱਥੇ ਬੈਠ ਕੇ ਕਰ ਲਈ। ਟੀਚਿੰਗ ਦੇ ਨਾਲ ਨਾਲ ਸਾਨੂੰ ਸਰਕਾਰੀ ਸਕੂਲਾਂ 'ਚ ਕਲੈਰੀਕਲ ਕੰਮ ਵੀ ਕਰਨੇ ਪੈਂਦੇ ਆ। ਇਹ ਨਹੀਂ ਸੋਚਣਾ ਵੀ ਅਸੀਂ ਟੀਚਰ ਹਾਂ ਅਤੇ ਅਸੀਂ ਹੋਰ ਕੋਈ ਕੰਮ ਨਹੀਂ ਕਰਨਾ, ਬਸ ਆਪਣੇ ਆਪ ਨੂੰ ਇੱਕ ਜਿਹੜਾ ਬਾਰਡਰ 'ਤੇ ਸਿਪਾਹੀ ਹੁੰਦਾ ਨਾ ਵੀ ਹਰ ਲੜਾਈ ਲਈ ਤਿਆਰ ਰਹਿੰਦਾ, ਐਵੇਂ ਰੱਖਣਾ। ਤੁਸੀਂ ਪੀਅਨ ਵੀ ਹੋ, ਕਈ ਪੀਅਨ ਨਹੀਂ ਆਉਣਾ ਤਾਂ ਪਾਣੀ ਦਾ ਗਲਾਸ ਵੀ ਆਪ ਹੀ ਪੀਣਾ, ਚੱਕ ਕੇ ਆਪਣਾ ਟੇਬਲ ਵੀ ਕੱਪੜਾ ਚੱਕ ਕੇ ਆਪ ਹੀ ਸਾਫ਼ ਕਰ ਲੈਣਾ, ਇਹ ਸਕੂਲਾਂ ਦੀ ਹਾਲਤ ਹੈ। ਔਰ ਜੇ ਜ਼ਿੰਦਗੀ 'ਚ ਇੱਦਾਂ ਦੇ ਗੁਣ ਅਪਣਾ ਲਓਗੇ ਫਿਰ ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਪਿੱਛੇ ਮੁੜ ਕੇ ਦੇਖੋ। ਇੱਕ ਦਿਨ ਕਲਾਸ 'ਚ ਹਿੰਦੀ ਪੜ੍ਹਾਉਣ ਦਾ ਮੌਕਾ ਮਿਲਿਆ, ਹਿੰਦੀ ਪੜ੍ਹਾਈ, ਮੈਨੂੰ ਲੱਗਦਾ ਜਦੋਂ ਮੈਂ ਟੀਚਰ ਸੀ ਸਰ ਕੋਲ, ਮੈਂ ਨਹੀਂ ਲੱਗਦਾ ਸਾਇੰਸ ਤੋਂ ਇਲਾਵਾ ਕੋਈ ਵਿਸ਼ਾ ਪੜ੍ਹਾਇਆ ਹੋਊਗਾ, ਪਰ ਜਦੋਂ ਮੈਂ ਹੈੱਡ ਪੁੱਟ ਗਈ ਤਾਂ ਮੈਨੂੰ ਸਾਰੇ ਵਿਸ਼ੇ ਕਈ ਵਾਰੀ ਪੜ੍ਹਾਉਣੇ ਪਏ। ਹਿੰਦੀ ਪੜ੍ਹਾਈ, ਹਿੰਦੀ 'ਚ ਵੀ ਡਿਫੀਕਲਟ ਵਰਡਸ ਪਹਿਲਾਂ ਬੋਰਡ 'ਤੇ ਲਿਖ ਦਿਓ, ਉਹਨਾਂ ਨੂੰ ਕਬੀਰ ਜੀ ਦੇ ਦੋਹੇ ਕਰਾ ਰਹੇ ਹੋ, ਬੜਾ ਮਜ਼ਾ ਆਉਂਦਾ ਕਿਉਂਕਿ ਗੁਰਬਾਣੀ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਭਗਤ ਕਬੀਰ ਜੀ ਦੀ ਜਿਹੜੀ ਬਾਣੀ ਸ਼ਾਮਲ। ਪ੍ਰਸੰਗ ਦੱਸੋ ਉਹਨਾਂ ਨੂੰ ਕਿਵੇਂ ਲਿਖਣਾ, ਵਿਆਖਿਆ ਦੱਸੋ ਉਹਨਾਂ ਨੂੰ ਕਿਵੇਂ ਲਿਖਣੀ, ਲਿਖਾਓ ਕਾਪੀਆਂ 'ਤੇ ਉਹਨਾਂ ਨੂੰ, ਨਹੀਂ ਲਿਖਾਉਂਦੇ ਕੀ ਟੀਚਰ, ਜਿੰਨਾ ਲਿਖਣਗੇ ਉਹਨਾਂ ਸਿੱਖਣਗੇ। ਫਿਰ ਦੂਸਰੀ ਗੱਲ, ਜਦੋਂ ਮੈਂ 95-96 ਦੇ ਇੰਗਲਿਸ਼ ਮੀਡੀਅਮ 'ਚ ਸਾਇੰਸ ਵਾਲੇ ਪੜ੍ਹਦੇ ਨੇ ਅਤੇ ਸਕੂਲਾਂ 'ਚ ਆਪਾਂ ਨੂੰ ਪੰਜਾਬੀ 'ਚ ਪੜ੍ਹਾਉਣਾ ਪੈਂਦਾ, ਡਾਕਟਰ ਰਵਿੰਦਰ ਮੈਡਮ ਹੁੰਦੇ ਸੀ ਸਾਡੇ ਸਾਇੰਸ ਦੇ, ਪੂਰਾ ਇੱਕ ਮਹੀਨਾ ਉਹਨਾਂ ਨੇ ਸਾਨੂੰ ਲੈਸਨ ਪਲੈਨ ਕਰਨਾ ਸਿਖਾਇਆ ਪੰਜਾਬੀ ਦੇ ਵਿੱਚ, ਅਤੇ ਇਹ ਬੜਾ ਔਖਾ ਲੱਗਣਾ, ਟੈਸਟ ਟਿਊਬ ਨੂੰ ਪਰਖ ਨਲੀ ਕਹਿਣਾ, ਮੈਨੂੰ ਯਾਦ ਆ ਜਦੋਂ ਪਹਿਲੀ ਵਾਰੀ ਪਰਖ ਨਲੀ ਕਹਿ ਕੇ ਅਸੀਂ ਸਾਰੇ ਹੱਸ ਪਿਆ ਕਰਨਾ ਵੀ ਹੁਣ ਅਸੀਂ ਪਰਖ ਨਲੀ ਬੋਲਾਂਗੇ, ਅਤੇ ਪਰ ਮੈਡਮ ਨੇ ਇੰਨਾ ਕੁ ਪਰਫੈਕਟ ਕੀਤਾ ਸਾਨੂੰ ਪੰਜਾਬੀ ਦੇ ਵਿੱਚ, ਅੱਜ ਤੱਕ ਮਾਤ ਨਹੀਂ ਖਾਧੀ ਉਹਨਾਂ ਨੇ। ਜਿਹੜਾ ਇਸ ਕਾਲਜ ਤੋਂ ਪੜ੍ਹਿਆ ਹੋਇਆ ਉਹ ਨਹੀਂ ਮੈਨੂੰ ਲੱਗਦਾ ਜ਼ਿੰਦਗੀ 'ਚ ਕਦੇ ਪਿੱਛੇ ਰਹੂਗਾ। ਆਪਣੇ ਖੇਤਰ ਦੇ ਵਿੱਚ ਇਹ ਬਹੁਤ ਹੀ ਵਿਲੱਖਣ ਵਿਸ਼ੇਸ਼ਤਾਵਾਂ ਵਾਲੀ ਸੰਸਥਾ, ਜਿੱਥੇ ਤੁਹਾਨੂੰ ਜਿਵੇਂ ਇੱਕ ਮਿੱਟੀ ਨੂੰ ਪ੍ਰੋਸੈਸ ਦੇ ਵਿੱਚ ਪਾ ਕੇ ਇੱਕ ਭਾਂਡਾ ਬਣਾਇਆ ਜਾਂਦਾ, ਇਸੇ ਤਰ੍ਹਾਂ ਇਸ ਕਾਲਜ ਦੇ ਜਿਹੜੇ ਪ੍ਰੋਫੈਸਰ ਨੇ ਮਿੱਟੀ ਨੂੰ ਭਾਂਡੇ ਤੱਕ ਲੈ ਜਾਂਦੇ ਨੇ ਅਲੱਗ ਅਲੱਗ ਸਟੈਪ ਦੇ ਵਿੱਚ, ਜਿੰਨਾ ਤਪੋਗੇ ਓਨਾ ਹੀ ਕੁੰਦਨ ਬਣੋਗੇ, ਓਨਾ ਹੀ ਸਕੂਲਾਂ 'ਚ ਜਾ ਕੇ ਤੁਹਾਨੂੰ ਸੌਖਾ ਹੈ। ਸਿੱਖਣ ਦੀ ਕੋਸ਼ਿਸ਼ ਕਰੋ ਹਰ ਗੱਲ, ਜਿੰਨਾ ਕੰਮ ਕਰੋਗੇ ਜਿੰਨਾ ਪੇਪਰ ਵਰਕ ਕਰੋਗੇ ਸ਼ੁਰੂ ਤੋਂ ਹੀ ਸਿੱਖ ਲਓ, ਆਦਤ ਬਣਾ ਲਓ। ਇੱਕ ਜਿਹੜੀ ਸਭ ਤੋਂ ਟੀਚਿੰਗ ਦੀ ਜ਼ਰੂਰੀ, ਸਮੇਂ ਤੋਂ ਪਹਿਲਾਂ ਆਉਣਾ, ਜਿਹੜਾ ਬੰਦਾ ਸਮੇਂ ਤੋਂ ਪਹਿਲਾਂ ਆਉਣਾ ਸਟੂਡੈਂਟ ਲਾਈਫ 'ਚ ਹੀ ਸਿੱਖ ਗਿਆ ਉਹ ਵੀ ਨਹੀਂ ਪਿੱਛੇ ਰਹਿੰਦਾ, ਅੱਧਾ ਘੰਟਾ ਪਹਿਲਾਂ ਆ ਜਾਓ ਆਪਣੀ ਸੰਸਥਾ 'ਚ ਜਿੱਥੇ ਤੁਸੀਂ ਕੰਮ ਕਰਦੇ ਹੋ, ਚੰਗਾ ਲੱਗਦਾ, ਆ ਕੇ ਆਲਾ ਦੁਆਲਾ ਦੇਖੋ ਕੀ ਕਮੀ ਹੈ ਕੀ ਪੇਸ਼ੀ ਹੈ, ਅਤੇ ਤੁਸੀਂ ਚਿੰਤਾ ਮੁਕਤ ਵੀ ਹੋ ਵੀ ਕੋਈ ਇੰਸਪੈਕਸ਼ਨ ਲਈ ਆ ਜਾਵੇ ਕੋਈ ਚੈਕਿੰਗ ਲਈ ਆ ਜਾਵੇ, ਸਾਨੂੰ ਕੋਈ ਹੈ ਹੀ ਨਹੀਂ, ਚਿੰਤਾ ਹੀ ਨਹੀਂ, ਕੋਈ ਫਰਕ ਨਹੀਂ ਪੈਂਦਾ ਜੇ ਅਸੀਂ 20 ਮਿੰਟ ਅੱਧਾ ਘੰਟਾ ਪਹਿਲਾਂ ਪਹੁੰਚੀਏ, ਜੇ 4 ਵਜੇ ਉੱਠਦੇ ਹਾਂ 4:30 ਉੱਠਦੇ ਹਾਂ ਤਾਂ 4 ਵਜੇ ਉੱਠਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਸਮੇਂ ਤੋਂ ਪਹਿਲਾਂ ਆ ਗਏ ਉੱਧਰੋਂ ਭੱਜੇ ਆਉਂਦੇ ਹੋ, ਪ੍ਰੇਅਰ ਸ਼ੁਰੂ ਹੋ ਗਈ, ਮੋਟਰਸਾਈਕਲ ਗੱਡੀ ਭਜਾ ਕੇ ਆਉਂਦੇ ਹਾਂ, ਰਸਤੇ 'ਚ ਮਾਰੋਂਗੇ ਕਿਤੇ
सारा दिन ही खराब हो जाना फिर प्रिंसिपल ने भी बोलना भी की गल मैडम लेट आए हैं तो साढ़ा तो फिर उत्थे ही मोरल डाउन हो जाना सानू तो पॉइंट आउट किया गया पॉइंट आउट करने का मौका ना दो हेडमिंग ठीक है ये नहीं है कि कदम लेट नहीं होंगे ह्यूमन बीइंग हाँ हो सकता अभी भी दो चार महीनों से कितने लेट हो जाइए पर जो मुखी बैठा ज संस्था का मोहरी बैठा उन्होंने पता होगा भी अज वाकई इस बंद की कोई प्रॉब्लम होनी है ताई लेट आई अदरवाइज यदि जी इस परसनैलिटी शामिल है भी लेट नहीं होंगे हम साइंस वाले पढ़ा लगे भी आप रेशिया बारे पढ़ा बच्चों को दो तरह के रेशे ने कुदरती है मैनमेड कुदरती रेशे बोरी का एक ही लै दो धागा लै दो घरों रही लै दो रेशम की आ देखो जी की फर्क है ये कुदरत ने बनाए ने यह असी आप बनाए इन्हों तो की बनता बोरिया बन दया इन्हों तो कपड़ा बनता आप इस क्वेश्चन सिखा दे दो मिनट के पिछले जो लैसन प्लैन करके जाते हो पांच पॉइंट जोड़े आ उन्होंने पहला ही जाके दिमाग च मार दो रटा दो बच्चे इन्ने को होंगे ने एक बार दसता नहीं भूलते साढ़े स्कूल के एग्जाम्पल दें सर भी शायद जानते हो राजकुमार मुंडा होंगे पहला पहला बड़ा शरारती होंगे किसी की गल नहीं सुनती उन्हें बहुत शरारत कर लिया पढ़ता भी नहीं उदो उन्होंने दिनों से डेंगू शुरू होया मैं आदत से जो भी कोई इदा की गल होती जरूर शेयर करनी बच्चों मैं क्या भी डेंगू के जरा मच्छर आते खास मच्छर ने वाइट कलर का वो जी उड़ान उच्ची नहीं हुई बहुत घट नहीं माउंडा तो दो दिन बाद आके मैं कहना मैडम जी असं कल स्टेशन से बैठे से कहना मच्छर घूम रहा से चिट्टे रंग का मैं तो जद ही दसता सारे उन्होंने भी डेंगू का मैं मतलब थोड़े दिनों मैं क्या भी यदा मतलब इस बच्चे हैगी काबिलियत भी कर सकता उस दिन तो बाद मैं पॉइंट आउट करना शुरू करता मैं कि साइंस के मतलब जो दस नंबर का टैसट लैना छे सत्त आराम लैन लग गया फिर यदा मतलब कोई बच्चा नलायक नहीं है रुचि नलायक हो सकती है वो रुचि जी पढ़ाई च नहीं किसी होर पास है बस वह डाइवर्ट करना निकल आते हैं बच्चे सिर्फ एक या दो ही होंगे ने जड़े नहीं लगते बाकी लग जाते थोड़ी आवाज च कि दम है थोड़ी आवाज कि अट्रैक्टिव है कि तुम जोड़ सकते हो बच्चों अपने न जे जोड़ लिया फिर वो थोड़ी गल नहीं मतलब मोड़ते नहीं थोड़ी गल साडे प्रिंसीपल बैठे ने गुरनैब सिंह जी इन्होंने भी नहीं कभी बच्चों कुटिया मैं भी बहुत घट कुटिया बच्चों कभी नहीं डंडा चुकिया स्कूल लोड़ ही नहीं पी वैसे ही डरते हम भी डरते आप क्लास समाजिक भी पढ़ा ली साइंस भी पढ़ा ली ठीक है सफाई भी करा ली फिर उन्होंने हफ्ते के एक मोटो दे दो भी आ हफ्ते साडा मोटो है बेटे अपने स्कूल जरा प्लास्टिक मुक्त रखना प्लास्टिक की कोई चीज नहीं होनी चाहिए क्योंकि प्लास्टिक साडा दुश्मन है एनवायरमेंट का जिथे भी टॉफी का कागज दिता बच्चे पॉइंट आउट करो भी डस्टबिन च पा दे ऐदा दिखा नि बहुत गल्ला जड़िया असं उन्होंने अपनी रोजमर्रा की जिंदगी के नाल ही सिखा सकते सू बुक की लोड़ नहीं असं तो टीचर ही अपने आप च एक बहुत वड्डी बुक है लैसन पढ़ा रहे हो इंग्लिश का लैसन पढ़ा का नाल ही सेंटेंस सिखा दो नाल ही कोई बाय वाला आया नाल ही भी आता एक्टिव वॉइस है ये इतना बनाया और एक चीज़ के नाल तुसी बहुत सारिया गल्लां जिहड़ियां रिलेट कर सकते जिहड़ा फंडा का कम है स्कूल च किहड़े किहड़े फंड ने वह जरूर देखने जाके कि टीचर जिहड़े आ फंड रजिस्टर किवें मेनटेन करते हैं कैशबुक किवें लिखी जाती है ये सारिया गल्लां तुहानूं लैसन सबजैक्ट भी है थोड़ा एक जिसे रिकॉर्ड्स वगैरह सिखाए जाते हैं साढ़े टाइम का होंगे सी हूँ भी है मदन लाल सर होंगे मैडम अपने डॉक्टर जसबीर कौर मेरी क्लासमेट ने इकट्ठे पढ़े हाँ असं तो उदो मदन लाल सर सानू सिखाते होंगे सी सारिया गलों तुम भी सीखनिया स्कूलों जाके देखनी होगी बस मैं इन्हें कि गल कह के सम अप कर दी अपना सारा लैक्चर तो थोड़े चो बहुत जड़े विद्यार्थी ने मैथ के होंगे साइंस के होंगे शायद कुछ ना कुछ तो जरूर सीखा होना तुम इन्होंने गलों को थैंक यू
ਧੰਨਵਾਦ ਹੈ। ਇੱਕ ਸੱਚਾ ਅਧਿਆਪਕ ਉਹੀ ਹੁੰਦਾ ਜਿਹੜਾ ਵਿਦਿਆਰਥੀਆਂ ਦੀ ਗੱਲ ਨੂੰ ਦਿਲ ਨਾਲ ਨਾਪੇ ਤੋੜੇ। ਖਬਰਾਂ ਤਾਂ ਆਪਾਂ ਬਹੁਤ ਪੜ੍ਹਦੇ ਹਾਂ, ਲੇਕਿਨ ਜਿਹੜੀ ਗੱਲ ਮੈਡਮ ਨੇ ਕਹੀ ਸੀ ਕਿ ਵਿਦਿਆਰਥੀਆਂ ਨੂੰ ਨਾ ਤੁਸੀਂ ਨੰਬਰਾਂ ਨਾਲ ਨਾ ਤੋੜੋ। ਔਰ ਇੱਕ ਬੱਚਾ ਤੁਸੀਂ ਦੇਖੋ 85% ਮਾਰਕਸ ਲੈ ਕੇ ਗਿਆ, ਉਹਨੇ ਕੀ ਲਿਖਿਆ ਆਪਣੀ ਮਦਰ ਲਈ, ਫਾਦਰ ਲਈ। ਉਹ ਬੀਇੰਗ ਟੀਚਰ ਇਹਨਾਂ ਨੇ ਆਪਣੇ ਦਿਲੋਂ ਦਿਮਾਗ ਦੇ ਵਿੱਚ ਸਮੋ ਕੇ ਰੱਖਿਆ। ਸੋ ਇਹ ਗੱਲਾਂ ਤੁਸੀਂ ਵੀ ਧਿਆਨ 'ਚ ਰੱਖਣੀਆਂ ਬੇਟਾ ਜਦੋਂ ਜਾਓਗੇ। ਐਵੇਂ ਅਨਸੈਸਰੀ ਬੱਚਿਆਂ ਨੂੰ ਨਹੀਂ ਕਹੀ ਜਾਣਾ ਵੀ ਤੂੰ ਸੈਕਿੰਡ ਰਹਿ ਗਿਆ, ਤੂੰ ਥਰਡ ਰਹਿ ਗਿਆ, ਤੂੰ ਤਾਂ ਪੜ੍ਹਦਾ ਹੀ ਨਹੀਂ, ਤੂੰ ਤਾਂ ਨਲਾਇਕ ਆ। ਜਿਹੜਾ ਆਪਾਂ ਉਹ ਕਾਲੇ ਬਿੱਲੇ ਲਾ ਦਿੰਦੇ ਹਾਂ ਨਾ ਸਾਰਿਆਂ 'ਤੇ ਵੀ ਇਹ ਤਾਂ ਇਹੋ ਜਿਹਾ ਹੀ ਆ, ਇਹ ਤਾਂ ਆਈ ਆ। ਕਿਸੇ ਬੱਚੇ ਦੀ ਰੁਚੀ ਕਿਸੇ ਕੰਮ 'ਚ ਹੋ ਸਕਦੀ ਆ, ਦੂਸਰੇ ਬੱਚੇ ਦੀ ਰੁਚੀ ਦੂਸਰੇ ਕੰਮ 'ਚ ਹੋ ਸਕਦੀ ਆ। ਮੈਡਮ ਨੇ ਬਹੁਤ ਸੋਹਣੇ ਢੰਗ ਨਾਲ ਦੱਸਿਆ ਕਿਉਂਕਿ ਸਾਇੰਸ ਵਾਲੇ ਨੇ ਲਰਨਿੰਗ ਬਾਏ ਡੂਇੰਗ, ਕਲਾਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਕਰਦੇ ਕਿਤਾਬ ਬੰਦ ਕਰਾ ਕੇ ਸਾਰਾ ਤਾਰਾ ਮੰਡਲ ਬਾਰੇ, ਗ੍ਰਹਿ ਵਿਗਿਆਨ ਬਾਰੇ ਸਾਰਾ ਕੁਛ ਹੀ ਸਮਝਾਤਾ, ਸਿਰਫ ਗੱਲਾਂ ਬਾਤਾਂ ਕਰਦੇ। ਬੱਚੇ ਅਕਸਰ ਪੁੱਛਦੇ ਨੇ, ਛੋਟੇ ਬੱਚੇ ਪੁੱਛਦੇ ਨੇ ਦਿਨ ਕਿਉਂ ਹੋ ਗਿਆ, ਰਾਤ ਕਿਉਂ ਹੋ ਗਈ, ਉੱਥੋਂ ਹੀ ਲਰਨਿੰਗ ਸਟਾਰਟ ਹੋ ਜਾਂਦੀ ਹੈ। ਸੋ ਮੈਮ ਧੰਨਵਾਦ, ਤੁਸੀਂ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਸਾਡੇ ਵਿਦਿਆਰਥੀਆਂ ਨੂੰ ਬਹੁਤ ਸਾਰਾ ਗਿਆਨ ਦਿੱਤਾ। ਔਰ ਮੈਨੂੰ ਲੱਗਦਾ ਕਿ ਇਹ ਵਿਦਿਆਰਥੀ ਸਾਡੇ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਜਾਣਗੇ, ਤੁਹਾਡੀਆਂ ਸਿਖਾਈਆਂ ਹੋਈਆਂ ਗੱਲਾਂ ਨੂੰ ਯਾਦ ਰੱਖਣਗੇ, ਉਹਨਾਂ 'ਤੇ ਅਮਲ ਕਰਨਗੇ। ਇੱਕ ਵਾਰ ਫਿਰ ਤੋਂ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਗੁਰਨੈਮ ਸਿੰਘ ਜੀ ਦਾ, ਜਿਨ੍ਹਾਂ ਨੇ ਸਮਾਂ ਕੱਢਿਆ। ਇਹਨਾਂ ਕੋਲ ਜਿਵੇਂ ਮੈਂ ਕਹਿੰਦਾ ਵੀ ਗਿਆਨ ਦਾ ਸਾਗਰ ਆ, ਕਹਿੰਦੇ ਸੀ ਵੀ ਗੱਲਾਂ ਖਤਮ ਨਹੀਂ ਹੋਣੀਆਂ। ਉਹ ਤਾਂ ਮੈਂ ਇਹਨਾਂ ਨੂੰ ਦੱਸਤਾ ਕਿ ਸਰ ਟਾਈਮ ਲਿਖਦੀ ਬਰੀਫ, ਇੱਕ ਐਕਸਪਰਟ ਹੋਰ ਵੀ ਨੇ, ਉਹਨਾਂ ਨੇ ਵੀ ਟਾਈਮ ਲੈਣਾ। ਕਦੀ ਜਦੋਂ ਤੁਹਾਨੂੰ ਮੌਕਾ ਮਿਲਿਆ ਤੁਸੀਂ ਇਹਨਾਂ ਦੇ ਸਕੂਲ 'ਚ ਜਾਓ ਤਾਂ ਜ਼ਰੂਰ ਸਾਡੇ ਕੋਲ ਬੈਠਿਓ। ਜੇ ਟੀਚਿੰਗ ਪ੍ਰੈਕਟਿਸ ਉੱਥੇ ਲੱਗੀ ਤਾਂ ਘੰਟਾ ਘੰਟਾ ਲਾਓ, ਸਿੱਖੋ। ਇੱਕ ਵਾਰ ਫਿਰ ਤੋਂ ਧੰਨਵਾਦ ਮੈਮ ਕੁਲਜੀਤ ਕੌਰ ਜੀ। ਹੁਣ ਮੈਂ ਗੁਜ਼ਾਰਿਸ਼ ਕਰਦਾ ਮੈਡਮ ਡਾਕਟਰ ਬਾਨੂ ਚੱਡਾ ਜੀ ਅਤੇ ਸਾਰੇ ਸਟਾਫ ਮੈਂਬਰਸ ਨੂੰ ਕਿ ਤੁਸੀਂ ਆਓ ਮੰਚ 'ਤੇ, ਅਤੇ ਵਿਦਿਆਰਥੀਆਂ ਨੂੰ ਕਹੂੰਗਾ ਕਿ ਤੁਸੀਂ ਵੀ ਕੱਲ੍ਹ ਵਾਂਗ ਆਓ, ਆਪਾਂ ਆਏ ਹੋਏ ਮਹਿਮਾਨਾਂ ਨੂੰ ਇੱਕ ਪਿਆਰ ਦਾ ਤੋਹਫਾ ਦੇ ਕੇ, ਪਿਆਰ ਦਾ ਤੋਹਫਾ ਦੇ